ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਨਵੇਂ ਸਾਲ ਦੇ ਦਿਨ ਜੇਕਰ ਕਿਸੇ ਨੇ ਇਸ ਸ਼ਬਦ ਦਾ ਸਿਰਫ ਇੱਕ ਵਾਰ ਵੀ ਜਾਪ ਕਰ ਲਿਆ ਤਾਂ ਉਸ ਦੇ ਲਈ ਨਵਾਂ ਸਾਲ ਇੰਨਾ ਖੁਸ਼ੀਆਂ ਭਰਿਆ ਆਵੇਗਾ ਇੰਨੀ ਕਿਰਪਾ ਹੋ ਜਾਵੇਗੀ ਕਿ ਸਾਰਾ ਸਾਲ ਹੀ ਤੁਹਾਡੇ ਕੰਮ ਰਾਸ ਆ ਜਾਣਗੇ ਕਦੇ ਵੀ ਕੋਈ ਕੰਮ ਨਹੀਂ ਰੁਕੇਗਾ ਭੂਤ ਪ੍ਰੇਤ ਕਦੇ ਵੀ ਨੇੜੇ ਨਹੀਂ ਆ ਸਕਣਗੇ ਕਿੰਨਾ ਵੀ ਵੱਡਾ ਬਾਬਾ ਹੋਵੇ ਤੁਹਾਡੇ ਕੰਮ ਨੂੰ ਬੰਨ ਨਹੀਂ ਸਕਦਾ ਜਾਦੂ ਟੂਣਾ ਕਰਕੇ ਤੁਹਾਡੇ ਕੰਮ ਰੋਕ ਨਹੀਂ ਸਕਦਾ ਤੁਹਾਡੇ ਉੱਤੇ ਕੀਤਾ ਕਰਾਇਆ ਨਹੀਂ ਚੱਲੇਗਾ ਜਿਸ ਵੀ ਕੰਮ ਨੂੰ ਹੱਥ ਪਾਓਗੇ ਕੰਮ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇਗਾ ਇਸ ਸ਼ਬਦ ਦੀ ਤਾਕਤ ਨੇ ਬਹੁਤਾਂ ਦੀਆਂ ਝੋਲੀਆਂ ਭਰ ਦਿੱਤੀਆਂ ਆਓ ਹਣ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ ਤੇ ਇਸ ਸ਼ਬਦ ਦਾ ਜਾਪ ਕਰਨਾ ਤਾਂ ਕਿ ਗੁਰੂ ਮਹਾਰਾਜ ਖੁਸ਼ੀਆਂ ਦੇ ਨਾਲ ਤੁਹਾਡੀ ਇਸ ਨਵੇਂ ਸਾਲ ਦੇ ਵਿੱਚ ਝੋਲੀ ਭਰ ਦੇਣ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਾ ਰਹੇ ਗੌੜੀ ਕੀ ਵਾਰ ਮਹੱਲਾ ਚੌਥਾ ਸਤਿਗੁਰ ਸੇਵੀਐ ਆਪਣਾ ਪਾਈਐ ਨਾਮ ਅਪਾਰ ਪੌਜਲ ਡੁੱਬਦਿਆ ਕਾ ਡਲੇ ਹਰ ਦਾਤ ਕਰੇ ਦਾਤਾਰ ਤਨ ਤਨ ਸੇ ਸਾਹ ਹੈ ਜੇ ਨਾਮ ਕਰੇ ਬਾਪਾਰ ਵਣਜਾਰੇ ਸਿਖ ਆਵਦੇ ਸਬਦ ਲਗਾ ਵਣਹਾਰ ਜਨ ਨਾਨਕ ਜਿਨ ਕਉ ਕਿਰਪਾ ਪਈ ਤਿਨ ਸੇ ਵਿਆ ਸਿਰਜਣਹਾਰ ਗੌੜੀ ਕੀ ਵਾਰ ਮਹੱਲਾ ਚੌਥਾ ਸਤਗੁਰ ਸੇਵੀਐ ਆਪਣਾ ਪਾਈਐ ਨਾਮ ਅਪਾਰ ਪੌਜਲ ਡੁੱਬਦਿਆ ਕਾ ਡਲੇ ਹਰ ਦਾਤ ਕਰੇ ਦਾਤਾਰ ਤਨ ਤਨ ਸੇ ਸਾਹ ਹੈ ਜੇ ਨਾਮ ਕਰੇ ਬਾਪਾਰ ਵਣਜਾਰੇ ਸਿਖ ਆਵਦੇ ਸਬਦ ਲਗਾ ਵਣਹਾਰ ਜਨ ਨਾਨਕ ਜਿਨ ਕਉ ਕਿਰਪਾ ਪਈ ਤਿਨ ਸੇ ਵਿਆ ਸਿਰਜਣਹਾਰ ਗੌੜੀ ਕੀ ਵਾਰ ਮਹੱਲਾ ਚੌਥਾ ਸਤਗੁਰ ਸੇਵੀਐ ਆਪਨਾ ਪਈਏ ਨਾਮ ਅਪਾਰ ਪੌਜਲ ਡੁੱਬਦਿਆ ਕਾ ਡਲੇ ਹਰ ਦਾਤ ਕਰੇ ਦਾਤਾਰ ਤਨ ਤਨ ਸੇ ਸਾਹ ਹੈ ਜੇ ਨਾਮ ਕਰੇ ਬਾਪਾਰ ਵਣਜਾਰੇ ਸਿਖ ਆਵਦੇ ਸਬਦ ਲਗਾਵਣ ਹਾਰ ਜਨ ਨਾਨਕ ਜਿਨ ਕਉ ਕਿਰਪਾ ਪਈ ਤਿਨ ਸੇ ਵਿਆ ਸਿਰਜਣਹਾਰ ਗੌੜੀ ਕੀ ਵਾਰ ਮਹੱਲਾ ਚੌਥਾ ਸਤਗੁਰ ਸੇਵੀਐ ਆਪਣਾ ਪਾਈਐ ਨਾਮ ਅਪਾਰ ਪੌਜਲ ਡੁੱਬਦਿਆ ਕਾ ਡਲੇ ਹਰ ਦਾਤ ਕਰੇ ਦਾਤਾਰ ਤਨ ਤਨ ਸੇ ਸਾਹ ਹੈ ਜੇ ਨਾਮ ਕਰਹਿ ਬਾਪਾਰ ਵਣਜਾਰੇ ਸਿਖ ਆਵਦੇ ਸਬਦ ਲਗਾ ਵਣਹਾਰ ਜਨ ਨਾਨਕ ਜਿਨ ਕਉ ਕਿਰਪਾ ਪਈ ਤਿਨ ਸੇ ਵਿਆ ਸਿਰਜਣਹਾਰ ਗੌੜੀ ਕੀ ਵਾਰ ਮਹੱਲਾ ਚੌਥਾ ਸਤਗੁਰ ਸੇਵੀਐ ਆਪਣਾ ਪਾਈਐ ਨਾਮ ਅਪਾਰ ਪੌਜਲ ਡੁੱਬਦਿਆ ਕਾ ਡਲੇ ਹਰ ਦਾਤ ਕਰੇ ਦਾਤਾਰ ਤਨ ਤਨ ਸੇ ਸਾਹ ਹੈ ਜੇ ਨਾਮ ਕਰਹਿ ਬਾਪਾਰ ਵਣਜਾਰੇ ਸਿਖ ਆਵਦੇ ਸਬਦ ਲਗਾ ਵਣਹਾਰ ਜਨ ਨਾਨਕ ਜਿਨ ਕਉ ਕਿਰਪਾ ਪਈ ਤੇ ਨਸੀਬ ਆ ਸਿਰਜਣਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ